श्री गुरु रविदास मंदिर कटरा मोहल्ला बस्ती दानिशमंदा जालंधर में संक्रांति का पवित्र पर्व बड़ी धूमधाम से मनाया गया। इस अवसर पर उपस्थित भक्तों ने प्रभु महिमा का गुणगान कर माहौल को भक्ति में रूप प्रदान किया। इस मौके पर इलाका विधायक शीतल अंगुराल ने विशेष रूप से उपस्थित होकर माथा टेक आशीर्वाद प्राप्त किया। इस दौरान मंदिर प्रबंधक कमेटी के प्रधान एवं पार्षद मदन लाल खिंदर व उनकी पूरी टीम की ओर से नव नियुक्त विधायक शीतल अंगुराल को विशेष रूप से सम्मानित भी किया गया। इस मौके पर राजन अंगुराल, सतपाल पाला, स्वर्ण यादव, ओम प्रकाश लोच, श्यामला लोच, बंटी खिंदर, अनुराग खिंदर, रजनीश खिंदर, प्रदीप थापा, महेश अंगुराल, बलबीर लोच, चमनलाल पाठी, पूरन सारंगल, पाठी गुरदयाल, कमल डालिया, शिव यादव, कुलदीप, महेश अंगुराल, रतन बसन, जयपाल थापा, अमरनाथ भंडारी, तरसेम कर लूपिया, जोगिंदर अंगुराल, मदनलाल जंगराल, गणेश लाल बूटाराम, स्त्री सत्संग सभा की प्रधान दयावंती, सचिव कृष्णा देई, ज्ञानो देई, उषा लोच, अरुणा लोच, सुमन लोच, जीतो देई, बेबी डालिया, बिमला अंगुराल, संतोष रानी, मीतू अंगुराल, संगीता अंगुराल, रानी लोच, प्रकाशो देई, पुष्पा देई, विमला रानी, शोभा मीनिया और कैलाश देई भी मौजूद रहे। जालंधर से हलचल के लिए सुरेंद्र बाबा की रिपोर्ट। जो गुरु जी समझाते हैं, गुरु जी जिते सत संग्रांत का पवित्र दिहाड़ा है। सारिया संगत सतगुरु रविदास महाराज जी के चरणों के नतमस्तक होने वास्ते संगत पहुंची हैं। अज के जो नवा महीना चढ़िया उसका नाम गुरु घर के पाठी आदमी चमनलाल अंगुराल जी ने बाणी के विचों शब्द लैके अज का सत्संग सारी संगत में सफल कराया। और अज इस खुशी के मौके पर साढ़े बहुत ही सत्कार जो गुरु घर के पहुंचे हैं साढ़े हल्के के विधायक मानयोग श्री शीतल अंगुराल जी गुरु महाराज के नतमस्तक होने वास्ते आए हैं, मत्था टेकने वास्ते आए हैं। उन्होंने नाल उन्होंने वड्डे बुजुर्ग राजन अंगुराल जी और उन्होंने नाल ही अनुराग खिंदर जी, रजनीश खिंदर जी, बंटी खिंदर जी, बाकी सारे सभा के मैंबर, वाइस चेयरमैन सरन यादव जी, महेश अंगुराल जी, तरसेम लाल रूपिया जी, वाला जी धर्मपत्नी सुमन लोच जी, उन्होंने सुखम सुखी जी की शीतल अंगुराल जी जित के आ गए गुरु घर के पांच डरे बठियाई जी के व्यर्थ माया उन्होंने गुरु घर के सेवा जो कराई है। आदमी श्री मुकेश मान लोच जी व सुमन लोच जी दसा चाहूँगा कि गुरु घर के चेयरमैन आदमी सत्कार योग चौधरी बसराम जी, उन्होंने धर्मपत्नी संगीता रानी अंगुराल जी, उन्होंने गुरु 1182 वो गुरु घर के आई है। बाकी जिनी भी संगत गुरु घर के आई है सारी सरकार जो संगत है असं सारे का वेलकम करते हैं, जिया कहते हैं हार ही अभिनंदन करते हैं। सो अज बड़ी खुशी की गल है, वैसे तो शीतल अंगुराल जी गुरु घर के पहला तो सेवादार हैं, सारा ही परिवार सेवादार है, पर अज MLA बन के गुरु महाराज जी चरणों में आए हैं। महाराज जी ने अपार कृपा की है और अभी सारी सभा वालों उन्होंने स्वागत करते हैं, उन्होंने जिया कहते हैं, उन्होंने धन्यवाद करते हैं। साढ़े बीच हलका वैसे तो नवे चुने गए विधायक शीतल अंगुराल जी अपने परिवार सहित गुरु महाराज के दरबार में आए हैं, उन्होंने आशीर्वाद प्राप्त कर उन्होंने शुकराना करने वास्ते जी। असी उन्होंने गुरुदास धाम चाहते समूह मैंबर वालों इसी सत्संग सभा वालों तैयारों उन्होंने स्वागत करते हैं, तो ही उन्होंने जिया आखते हैं। शीतल अंगुराल जी
ਸਾਡੇ ਸਾਹਮਣੇ ਬੈਠੇ ਹਨ। ਅਰਦਾਸ ਬੇਨਤੀ ਕੀਤੀ ਸੀ ਗੁਰੂ ਮਹਾਰਾਜ ਇਹਨਾਂ ਦੇ ਸਿਰ 'ਤੇ ਆਪਣਾ ਆਸ਼ੀਰਵਾਦ ਰੱਖਣਾ ਅਤੇ ਇਹਨਾਂ ਨੂੰ ਜਿੱਤ ਪ੍ਰਾਪਤ ਹੋਵੇ, ਇਸ ਤਰ੍ਹਾਂ ਇਹਨਾਂ ਦੇ ਉੱਤੇ ਆਪਣਾ ਆਸ਼ੀਰਵਾਦ ਬਣਾਏ ਰੱਖਣਾ। ਗੁਰੂ ਮਹਾਰਾਜ ਨੇ ਇਸ ਪਰਿਵਾਰ ਨੂੰ ਆਪਣਾ ਆਸ਼ੀਰਵਾਦ ਦਿੱਤਾ ਹੈ ਅਤੇ ਅੱਜ ਸ਼ੀਤਲ ਮਹਾਰਾਜ ਜੀ ਸਾਡੇ ਵਿੱਚ ਵਿਦਾਇਕ ਚੁਣ ਕੇ ਆਏ ਹਨ ਅਤੇ ਅਸੀਂ ਆਪਣੇ ਇਸ ਗੁਰੂ ਘਰ ਤੋਂ ਬੜਾ ਹੀ ਮਾਣ ਸਮਝਦੇ ਹਾਂ ਕਿ ਜੋ ਵੀ ਇਨਸਾਨ ਇਸ ਗੁਰੂ ਘਰ ਦੇ ਵਿੱਚ ਆਸ਼ੀਰਵਾਦ ਪ੍ਰਾਪਤ ਕਰਨ ਆਉਂਦਾ ਹੈ, ਜੋ ਸੱਚੇ ਮਨ ਦੇ ਨਾਲ ਉਹ ਮੰਗਦਾ ਹੈ। ਪਵਿੱਤਰ ਗੋਦ 'ਚ ਬੈਠੀ ਪਹਿਲੀ ਸਾਧ ਸੰਗਤ ਜੀ, ਪਾਠੀ ਸਾਹਿਬ, ਅੱਜ ਬਹੁਤ ਹੀ ਖੁਸ਼ੀਆਂ ਵਾਲਾ ਦਿਨ ਹੈ। ਅੱਜ ਪਵਿੱਤਰ ਸੰਗਰਾਂਦ ਦਾ ਜੋ ਤਿਉਹਾਰ ਹੈ ਉਹਨੂੰ ਅਸੀਂ ਅੱਜ ਹਰ ਇੱਕ ਬਸਤੀ ਦੇ ਜਿੰਨੇ ਵੀ ਮੇਰੇ ਭੈਣ ਭਰਾ ਇੱਥੇ ਬੈਠੇ ਆ, ਮੇਰੇ ਬਜ਼ੁਰਗ ਬੈਠੇ ਆ, ਗੁਰੂ ਮਹਾਰਾਜ ਜੀ ਕੋਲੋਂ ਆਸ਼ੀਰਵਾਦ ਲੈਣ ਦੇ ਲਈ ਆਏ ਆ, ਉੱਥੇ ਹੀ ਮੈਂ ਆਪਣੇ ਪਰਿਵਾਰ ਦੇ ਨਾਲ ਇਸ ਗੁਰੂ ਘਰ ਦੇ ਵਿੱਚ ਆਸ਼ੀਰਵਾਦ ਲੈਣ ਦੇ ਲਈ ਆਇਆ। ਅੱਜ ਮੇਰੇ ਉੱਤੇ ਜੋ ਵੀ ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਉਹਦੇ ਵਿੱਚ ਇਸ ਗੁਰੂ ਘਰ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਮੈਂ MLA ਦੇ ਰੂਪ ਦੇ ਵਿੱਚ 3 ਦਿਨ ਪਹਿਲੇ ਬਣਿਆ ਹਾਂ, ਪਰ ਮੈਂ ਕੁਛ ਦਿਨ ਪਹਿਲੇ ਵੀ ਇੱਥੇ ਕਹਿ ਕੇ ਗਿਆ ਕਿ ਇਸ ਗੁਰੂ ਘਰ ਦੀ ਕਮੇਟੀ ਮੇਰੇ ਬਹੁਤ ਹੀ ਆਦਰਨੀਏ ਪਿਤਾ ਸਮਾਨ, ਹਮੇਸ਼ਾ ਆਪਣੇ ਪਿਓ ਦਾ ਰੂਪ ਦੇਖਿਆ, ਬੱਚੇ ਵਰਗਾ ਪਿਆਰ ਲਿਆ। ਸ਼੍ਰੀ ਮਤਲਬ ਲਖਿੰਦਰ ਜੀ ਨੇ ਮੈਨੂੰ ਬਹੁਤ ਕੁਛ ਸਿਖਾਇਆ, ਕਿਉਂਕਿ ਕਿਸੇ ਨੂੰ ਜਦੋਂ ਕਿਸੇ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ ਉਹ ਸਾਫ਼ ਦਿਖਾਈ ਦਿੰਦੀ ਹੈ। ਮੇਰੇ 'ਤੇ ਜ਼ਰੂਰ ਮੇਰੇ ਪਰਿਵਾਰ ਉੱਤੇ ਜੋ ਇਸ ਗੁਰੂ ਘਰ ਦੀ ਕਿਰਪਾ ਹੋਈ ਹੈ, ਜਿਸ ਦਿਨ ਦਾ ਮੇਰਾ ਪਰਿਵਾਰ ਮੇਰੇ ਫਾਦਰ ਸਾਹਿਬ ਇਸ ਗੁਰੂ ਘਰ ਨਾਲ ਜੁੜੇ ਆ, ਮੈਂ ਬਹੁਤ ਹੀ ਉੱਚੀ ਪੌੜੀਆਂ ਚੜ੍ਹਿਆ। ਮੈਂ ਦੇਸ਼ ਦੀ ਰਾਜਨੀਤੀ 'ਚ ਗਿਆ, ਆਪਣੇ ਇਲਾਕੇ ਦਾ ਨਾਮ ਬਣਾਇਆ, ਆਪਣੇ ਸਮਾਜ ਦਾ ਨਾਮ ਬਣਾਇਆ। ਹਮੇਸ਼ਾ ਮੇਰੇ ਮਨ ਵਿੱਚ ਗਿਆ ਚਾਹ ਸੀ ਮੈਂ ਕੁਛ ਕਰਾਂ, ਉਹਦੇ ਲਈ ਗੁਰੂ ਮਹਾਰਾਜ ਜੀ ਨੇ ਇਹ ਮੌਕਾ ਦਿੱਤਾ ਮੈਨੂੰ ਕਿ ਮੈਂ ਤੁਹਾਡੀ ਸੇਵਾ ਕਰ ਸਕਾਂ, ਮੈਂ ਤੁਹਾਡੇ ਲਈ ਕੁਛ ਨਾ ਕੁਛ ਕਰ ਸਕਾਂ। ਕਿਉਂਕਿ ਹਮੇਸ਼ਾ ਹੀ ਵੱਡਿਆਂ ਨੇ ਬਹੁਤ ਕੁਛ ਦਿੱਤਾ ਸਾਨੂੰ, ਔਰ ਮਦਨ ਲਾਲ ਜੀ ਮੇਰੇ ਪਿਤਾ ਜੀ ਅਤੇ ਉਸ ਤੋਂ ਪਹਿਲੇ ਇਸ ਇਲਾਕੇ ਤੋਂ ਪੂਰਵ ਪਾਤਸ਼ਾਹ ਸਵਰਗੀ ਸ਼੍ਰੀ ਕਾਨਣ ਸੰਸਾਰ ਚੰਦ ਜੀ, ਬਾਬੂ ਰਾਮ ਲਾਲ ਕੌਂਸਲਰ ਜੀ, ਇਹ ਸਾਰਿਆਂ ਨੇ ਇਸ ਇਲਾਕੇ ਨੂੰ ਬਹੁਤ ਕੁਛ ਦੇਣ ਦੀ ਕੋਸ਼ਿਸ਼ ਕੀਤੀ, ਪਰ ਸਮੇਂ ਬਾਏ ਸਮੇਂ ਜਿਹੜਾ ਉਹ ਵਕਤ ਸੀ ਉਸ ਵਕਤ ਦੇ ਹਿਸਾਬ ਨਾਲ ਉਹਨਾਂ ਨੇ ਵੀ ਸ਼ਾਇਦ ਕੀਤਾ ਹੋਵੇ ਆਪਣੇ ਲਈ ਜੋ ਕਰ ਸਕਦੇ ਸੀ ਉਹ, ਕਿਉਂਕਿ ਸਿਆਸਤ ਸਿਰਫ ਤਾਂ ਸਿਰਫ 15 ਜਾਂ 20 ਦਿਨ ਦੀ ਹੁੰਦੀ ਹੈ, ਉਸ ਤੋਂ ਬਾਅਦ ਸਿਆਸਤ ਨਹੀਂ, ਉਸ ਤੋਂ ਬਾਅਦ ਪਰਿਵਾਰ ਦੇ ਮੈਂਬਰ ਹੈ। ਰਾਜਨੀਤੀ ਜਿਹੜਾ ਮੰਚ ਹੈ, ਕਿਉਂਕਿ ਹਰ ਇੱਕ ਬੰਦੇ ਦੀ ਅਲੱਗ ਵਿਚਾਰਧਾਰਾ, ਅਲੱਗ ਕਈ ਕੋਈ ਪੰਜ ਨਹੀਂ ਹੁੰਦਾ ਕੋਈ ਨਹੀਂ, ਪਰ ਅੱਜ ਮੈਂ ਗੁਰੂ ਘਰ ਦੇ ਵਿਚਾਰ ਕਰਕੇ ਕਹਿਣ ਲੱਗਿਆ ਕਿ ਮੇਰਾ ਜਿਹੜਾ ਸੁਨੇਹਾ ਹੈ ਹਰ ਇੱਕ ਪਰਿਵਾਰ 'ਚ ਹਰ ਇੱਕ ਗਲੀ 'ਚ ਪਹੁੰਚਾਓ, ਕਿ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ ਕੋਈ, ਉਹਦੇ ਲਈ ਉਹਨਾਂ ਦਾ ਪੁੱਤਰ ਉਹਨਾਂ ਦਾ ਬੱਚਾ 24 ਘੰਟੇ ਤਿਆਰ ਹੈ। ਕੋਈ ਰਾਜਨੀਤਿਕ ਤੌਰ ਉੱਤੇ ਆਸ਼ੀਰਵਾਦ ਦਿੱਤਾ ਮੇਰੇ ਲਈ, ਮੇਰੇ ਘਰ ਪਾਰਟੀ ਦੇ ਲਈ, ਮੈਂ ਪਾਰਟੀ ਦਾ ਨੁਮਾਇੰਦਾ ਜ਼ਰੂਰ ਹੈ, ਉਹਦੇ ਤੋਂ ਪਹਿਲੇ ਮੈਂ ਤੁਹਾਡਾ ਪੁੱਤਰ, ਤੁਹਾਡਾ ਬੱਚਾ, ਤੁਹਾਡਾ ਪਤੀ ਹਾਂ। ਪਰ ਆਪਣੇ ਮਹੱਲਿਆਂ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਇੱਕ ਮੈਸੇਜ ਭੇਜਣਾ, ਪੂਰਾ ਕੰਮ ਕਰਾਉਣ ਦੀ ਮੈਂ ਕੋਸ਼ਿਸ਼ ਕਰਾਂਗਾ ਜਿੰਨਾ ਮੇਰੇ ਕੋਲ ਹੋ ਸਕੇ, ਕਿ ਕਿੱਦਾਂ ਦੀ ਉਹਦੀ ਮਜ਼ਬੂਰੀ ਹੈ ਕਿ ਮੈਂ ਕਿੱਦਾਂ ਉਹਦੀ ਮਦਦ ਕਰ ਸਕਦਾ। ਪਰ ਬਾਕੀ ਅੱਜ ਸਰਕਾਰ ਬਣੀ ਹੈ, ਸਰਕਾਰ ਬਣਦੇ ਸਾਰ ਹੀ ਅਸੀਂ ਬਹੁਤ ਕੁਛ ਬਦਲਾਵ 'ਚ ਕਰਾਂਗੇ। ਜ਼ਰੂਰਤ ਪਏਗੀ ਮੈਂ ਆਪਣੇ ਭੈਣ ਭਰਾਵਾਂ ਦੇ ਲਈ, ਜਿਹੜੇ ਮੇਰੇ ਭੈਣ ਭਰਾ ਜੀ ਨੌਕਰੀ ਤੋਂ ਘਰ ਬੈਠੇ ਆ, ਕੋਈ ਕਿਸੇ ਕੋਲ ਪ੍ਰਾਈਵੇਟ ਜੋਬ ਕਰ ਰਿਹਾ, ਕੋਈ ਕੰਮ ਕਰ ਰਿਹਾ, ਸਭ ਤੋਂ ਪਹਿਲੇ ਉਹਨਾਂ ਲਈ ਸੋਚਾਂਗੇ। ਪਰ ਸਮੇਂ ਲੱਗੇਗਾ, ਇੱਕਦਮ ਨਹੀਂ ਕੁਛ ਹੋਏਗਾ, ਪਰ ਜ਼ਰੂਰ ਬਦਲਾਅ ਪਏਗਾ। ਇਹ ਮੈਂ ਅੱਜ ਗੁਰੂ ਘਰ ਤੋਂ ਕਹਿ ਰਿਹਾ, ਮੈਂ ਬਦਲਾਅ ਕਰਾਂਗਾ, ਕਿਉਂਕਿ ਮੈਂ ਬਣਿਆ ਤੁਹਾਡੀਆਂ ਵੀ ਕੁਛ ਉਮੀਦਾਂ ਕਿ ਤੁਸੀਂ ਆਪਣੇ ਪੁੱਤਰ ਨੂੰ ਸਾਥ ਹੀ ਭੇਜਿਆ, ਪਰ ਮੈਂ ਤੁਹਾਡੀਆਂ ਵੀ ਜਿਹੜੀਆਂ ਮਨੋਕਾਮਨਾ, ਕਿਉਂਕਿ ਕਿਸੇ ਦੀ ਛੋਟੀ ਤਕਲੀਫ ਕਿਸੇ ਦੀ ਵੱਡੀ ਤਕਲੀਫ ਹੋ ਸਕਦੀ ਹੈ, ਪਰ ਇਹ ਆਪਣੇ ਅੰਦਰ ਵਿਸ਼ਵਾਸ ਰੱਖਿਓ ਕਿ ਮੈਂ ਜ਼ਰੂਰ ਉਸਨੂੰ ਪੂਰਾ ਕਰਾਂਗਾ। ਕਈ ਵਾਰ ਸੋਚਦਾ ਅੱਜ 2 ਦਿਨ ਹੋ ਗਿਆ, 10 ਮਹੀਨੇ ਨਹੀਂ ਆਉਂਦੀ, ਕਿ ਮੈਂ ਗੁਰੂ ਮਹਾਰਾਜ ਨੇ ਦੇਰ ਨੂੰ ਬਹੁਤ ਕੁਛ ਦਿੱਤਾ ਹੈ, ਮੇਰੀ ਔਕਾਤ ਤੋਂ ਵੱਧ ਮੈਨੂੰ ਦੇ ਦਿੱਤਾ ਹੈ ਕਿ ਮੈਂ ਕੁਛ ਕਰ ਪਾਵਾਂਗਾ।
ਇਹ ਨਹੀਂ ਮੈਂ ਕਾਰ ਵਿੱਚ ਘੁੰਮਣ ਦੇ ਲਈ ਨਹੀਂ ਆਇਆ, ਕੋਠੀਆਂ ਦੇ ਵਿੱਚ ਰਹਿਣ ਦੇ ਲਈ ਨਹੀਂ ਆਇਆ ਕਿ ਚੰਡੀਗੜ੍ਹ ਕੋਠੀ ਮਿਲ ਜਾਏਗੀ ਜਾ ਕੇ ਆਰਾਮ ਕਰਾਂਗਾ ਉੱਥੇ। ਪਰ ਮੇਰੇ ਮਨ ਦੇ ਵਿੱਚ ਇੱਕ ਧੱਕੂ ਲੱਗਿਆ ਕਿ ਮੈਂ ਕੁਛ ਨਾ ਕੁਛ ਜਲਦੀ ਕਰਾਂ ਕਿ ਲੋਕਾਂ ਨੂੰ ਪਤਾ ਲੱਗੇ ਮੈਂ ਕੁਛ ਕਰ ਦਿੱਤਾ। ਇਸ ਕਰਕੇ ਮੇਰੇ ਲਈ ਮੈਨੂੰ ਨੀਂਦ ਨਹੀਂ ਆਈ। ਹਿੰਮਤ ਕਿਸੇ ਅਗਰ ਬਾਪ ਆਪਣੇ ਪੁੱਤਰ ਨੂੰ ਸ਼ੀਰਵਾਦ ਨਾ ਦੇਵੇ, ਬਾਪ ਆਪਣੇ ਪੁੱਤਰ ਨੂੰ ਚੰਗੇ ਰਸਤੇ ਨਾ ਭੇਜੇ, ਉਹ ਚੰਗੇ ਰਸਤੇ ਤੱਕ ਜਾਂਦਾ। ਇੱਥੇ ਮੇਰੇ ਬਾਪ ਦਾ ਆਸ਼ੀਰਵਾਦ ਸੀ, ਮੇਰੇ ਬਾਪ ਤੋਂ ਉੱਤੇ ਮੇਰਾ ਵੱਡਾ ਪਿਤਾ ਸਮਾਨ ਸੀ, ਮਤਲਬ ਕਿੱਧਰ ਕਿੱਦਾਂ ਮੇਰੇ ਤੇ ਬਹੁਤ ਵੱਡਾ ਯੋਗਦਾਨ ਸੀ। ਉਹਨਾਂ ਦੀ ਪੂਰੀ ਕਮੇਟੀ ਦਾ, ਪੂਰੀ ਟੀਮ ਦਾ ਮੈਂ ਅੱਜ ਆਪਣੇ ਪਰਿਵਾਰ ਨੂੰ ਧੰਨਵਾਦ ਕਰਦਾ। ਇਹਨਾਂ ਨੇ ਸਮਾਨ ਦੱਸਿਆ ਇੰਨਾ ਕਿ ਅੱਜ ਤੁਹਾਡਾ ਪੁੱਤਰ ਤੁਹਾਡੀ ਸੇਵਾ ਦੇ ਲਈ ਹਾਜ਼ਰ ਹੈ। ਬਾਕੀ ਜੋ ਜੋ ਜ਼ਿੰਮੇਵਾਰੀ ਕੋਈ ਤੁਹਾਡੀ ਹੋਏਗੀ ਇਸ ਮੰਦਰ ਦੇ ਲਈ, ਕਿਉਂਕਿ ਆਪਣਾ ਮੰਦਰ ਸਭ ਤੋਂ ਸੋਹਣਾ ਬਣਾਉਣਾ, ਇਹ ਸਪਨਾ ਲਈ ਫੌਜਾਂ ਦੇ ਕਮੀ ਕੁਛ ਕਹਿੰਦੇ ਇਸ ਮੰਦਰ ਦੇ ਲਈ ਜੋ ਬਹੁ ਮਤਲਬ ਕਿੰਦਰ ਜੀ ਅਤੇ ਉਹਨਾਂ ਦੀ ਪੂਰੀ ਕਮੇਟੀ, ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ, ਸੈਕਟਰੀ ਸਾਹਿਬ, ਚੇਅਰਮੈਨ ਸਾਹਿਬ, ਵਾਈਸ ਚੇਅਰਮੈਨ ਸਾਹਿਬ, ਵਾਈਸ ਪ੍ਰਧਾਨ ਸਾਹਿਬ, ਪੂਰੀ ਕਮੇਟੀ ਇਸੀ ਦਵਾ ਥੱਲੇ ਬੈਠਾਂਗਾ। ਇਸ ਮੰਦਰ ਦੇ ਵਿੱਚ ਥੱਲੇ ਬੈਠ ਕੇ ਜੋ ਡਿਸੀਜਨ ਵੀ ਲਓਗੇ, ਇਸ ਮੰਦਰ ਦੇ ਜਿੰਨੇ ਪੈਸੇ ਚਾਹੀਦੇ ਹੋਣਗੇ ਪਹਿਲੇ ਲੋਕਾਂ ਕੋਲ ਮੰਗਿਆ ਜਾਂਦਾ ਜੀ, ਉਹ ਤੁਸੀਂ ਆਪ ਲੈਣਾ। ਅੱਜ ਸ਼੍ਰੀ ਗੁਰਦਾਸ ਮੰਦਰ ਗੱਡਾ ਮਹੱਲਾ ਦੇ ਵਿੱਚ ਸੈਲਾਨੀਆਂ ਦਾ ਪਵਿੱਤਰ ਦਿਹਾੜਾ ਮਨਾਇਆ ਗਿਆ, ਕਿਉਂਕਿ ਅੱਜ ਛਿਅੱਤਰ ਮਹੀਨੇ ਦੀ ਸ਼ੁਰੂਆਤ ਹੋਈ ਹੈ। ਜੋ ਗੁਰੂ ਦੀ ਬਾਣੀ ਦੱਸਦੀ ਹੈ, ਸਾਡੇ ਪਾਠੀ ਜੀ ਨੇ ਵਿਆਖਿਆ ਕਰਕੇ ਸੰਗਤ ਨੂੰ ਸਰਗਮ ਕਰਾਇਆ ਹੈ, ਔਰ ਇਸ ਮੌਕੇ 'ਤੇ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਸਮੂਹ ਸੰਗਤਾਂ ਨੂੰ ਸੰਗਰਾਂਦੀ ਦੇ ਮੌਕੇ 'ਤੇ। ਔਰ ਅੱਜ ਵਿਸ਼ੇਸ਼ ਰੂਪ 'ਤੇ ਸਾਡੇ MLA ਸ਼ੀਤਲ ਅੰਗਰਾਜ ਜੀ ਵਿਸ਼ੇਸ਼ ਮੁੱਖ ਮਹਿਮਾਨ ਤੌਰ 'ਤੇ ਪਹੁੰਚੇ ਅੱਜ ਮੰਦਰ 'ਚ। ਉਹਨਾਂ ਨੇ ਗੁਰੂ ਮਹਾਰਾਜ ਦਾ ਅਸ਼ੀਰਵਾਦ ਲਿਆ, ਸੰਗਤ ਦੇ ਰੂਬਰੂ ਹੋਏ। ਮੈਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ, ਅਰਦਾਸ ਕਰਦਾ ਗੁਰੂ ਮਹਾਰਾਜ ਜਨਾਂ ਕਿ ਸ਼ੀਤਲ ਅੰਗਰਾਜ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੇ, ਖੁਸ਼ੀਆਂ ਮਾਣੇ, ਔਰ ਸਮਾਜ ਸੇਵੀ ਅੱਗੇ ਉਹ ਸਮਾਜ ਸੇਵੀ ਹੈ, ਗਰੀਬਾਂ ਦਾ ਭਲਾ ਕਰਦੇ ਰਹਿੰਦੇ ਹਨ। ਹੋਰ ਮੈਨੂੰ ਉਮੀਦ ਉਹਨਾਂ ਤੋਂ ਕਿ ਕੋਈ ਕਮੀਆਂ ਤਰੁੱਡੀਆਂ ਜਿਹੜੀਆਂ ਹੈ ਉਹ ਪੂਰੀਆਂ ਕਰਨਗੀਆਂ। ਸਭ ਜੋ ਵੀ ਕੰਮ ਲੋਕਾਂ ਦੇ ਹਨ, ਕੋਈ ਕਿਸੇ ਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਨਹੀਂ ਪਏਗਾ। ਸ਼ੀਤਲ ਅੰਗਰਾਜ ਐਸਾ ਹੋਣਹਾਰ ਬੇਟਾ ਹੈ। ਮੈਂ ਇੱਕ ਵਾਰੀ ਫਿਰ ਸ਼ੀਤਲ ਅੰਗਰਾਜ ਦੇ ਪਹੁੰਚਣ ਦੇ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਦੇਣਾ। ਬਹੁਤ ਬਹੁਤ ਧੰਨਵਾਦ।